ਹੈਲੋ ਦੋਸਤੋ, ट्रिपल एस बी ਦੇ ਅੰਦਰ ਕੁਛ ਨੋਟੀਫਿਕੇਸ਼ਨ ਆਏ ਆ ਜੀ। ਕੁਛ ਸਿਲੇਬਸ ਦੇ ਅਕੋਰਡਿੰਗ ਆਏ ਆ, ਕੁਛ ਦੀਆਂ ਵੈਕੈਂਸੀਆਂ ਦੇ ਵਿੱਚ ਵਾਧਾ ਕੀਤਾ ਗਿਆ ਵਾ ਜੀ, ਅਤੇ ਕੁਛ ਦੀ ਡੇਟ ਐਕਸਟੈਂਡ ਕੀਤੀ ਗਈ ਆ ਜੀ। ਇੱਕ ਸਭ ਤੋਂ ਵੱਡੀ ਅਪਡੇਟ ਹੈਗੀ ਜਿਹੜੀ ਕਲਰਕ IT ਕਲਰਕ ਅਕਾਊਂਟਸ ਅਤੇ ਕਲਰਕ ਦੀਆਂ ਵੈਕੈਂਸੀਆਂ ਦਾ ਰਿਜ਼ਲਟ ਆਇਆ ਸੀ, ਮਤਲਬ ਕਿ ਜਿਹਦਾ ਪੇਪਰ ਹੋਇਆ ਸੀ, ਟਾਈਪਿੰਗ ਟੈਸਟ ਵੀ ਬੁਲਾਇਆ ਗਿਆ ਸੀ ਜੀ। ਉਹਨਾਂ ਦੀ ਲਿਸਟ ਰਿਵਾਈਜ਼ ਹੋਈ ਆ ਜੀ। ਬਹੁਤ ਸਾਰੇ ਕੈਂਡੀਡੇਟ ਹੋਰ ਨਵੇਂ ਐਡ ਕੀਤੇ ਗਏ ਆ। ਉਹ ਤੁਸੀਂ ਵੇਖ ਸਕਦੇ ਹੋ ਕਿ ਕਈਆਂ ਦੇ ਨੰਬਰ ਹੈਗੇ ਸੀ, ਬੰਦ ਸੀ, ਪਰ ਉਹਨਾਂ ਦਾ ਲਿਸਟ ਵਿੱਚ ਨੇਮ ਨਹੀਂ ਆਇਆ ਸੀ, ਤਾਂ ਉਹਨਾਂ ਦੇ ਲਿਸਟ ਨੇਮ ਆ ਚੁੱਕੇ ਆ ਜੀ। ਵੈਸੇ ਲਿਸਟ ਸਾਡੇ ਟੈਲੀਗ੍ਰਾਮ ਗਰੁੱਪ 'ਤੇ ਮਿਲ ਜੂਗੀ ਜੀ ਤਿੰਨਾਂ ਦੀ। ਅਤੇ ਬਾਕੀ ਹੈ ਕਿ ਹੋਰ ਵੀ ਨੋਟੀਫਿਕੇਸ਼ਨ ਆਏ ਸਿਲੇਬਸ ਦੇ ਅਕੋਰਡਿੰਗ ਜਾਂ ਉੱਦਾਂ ਵੀ, ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ ਜੀ। ਅਤੇ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਜੀ ਜਿਹੜੀ ਹੈਗੀ ਆ ਜੀ ਵਾਰਡ ਅਟੈਂਡੈਂਟ ਦੇ ਉਹਦੀ ਜਿਹੜਾ ਫੋਰੈਸਟ ਗਾਰਡ ਦੀ ਵੈਕੈਂਸੀ ਆ ਜੀ, ਉਹਦੇ ਵਿੱਚ ਵਾਧਾ ਕੀਤਾ ਗਿਆ ਜੀ। ਅਤੇ ਉਹਦੇ ਤੁਸੀਂ ਅਪਲਾਈ ਕਰਨ ਦੀ ਡੇਟ ਵਿੱਚ ਵਾਧਾ ਕਰਕੇ ਦਿੱਤਾ ਗਿਆ ਕਿ ਤੁਸੀਂ ਕਿੰਨੇ ਤਰੀਕ ਤੱਕ ਅਪਲਾਈ ਕਰ ਸਕਦੇ ਹੋ ਜੀ। ਅਤੇ 204 ਵੈਕੈਂਸੀਆਂ ਆਈਆਂ ਸੀ ਜੀ। ਅਤੇ ਹੁਣ ਤੁਸੀਂ ਲਾਸਟ 22 ਜੁਲਾਈ ਤੱਕ ਫਾਰਮ ਭਰ ਸਕਦੇ ਹੋ ਜੀ, ਜਿਹੜੇ ਰਹਿ ਗਏ ਸੀ ਜੀ। ਅਤੇ ਉਸ ਤੋਂ ਬਾਅਦ ਹੁਣ ਜਿਹੜੇ ਕਲਰਕ ਦੀ ਪੋਸਟਾਂ ਲਈ ਅਪਲਾਈ ਕੀਤਾ ਸੀ, ਤਾਂ ਕਲਰਕ ਅਕਾਊਂਟਸ ਹੋ ਗਏ, ਕਿੱਦਾਂ ਵੀ ਹੋਏ, ਤੁਸੀਂ ਪੁਰਾਣੀਆਂ ਵੀ ਦੇਖ ਸਕਦੇ ਹੋ ਜੀ, ਲਿਸਟ ਦੇਖ ਸਕਦੇ ਹੋ ਜੀ। ਟਾਈਪਿੰਗ ਵਿੱਚ ਬਹੁਤ ਘੱਟ ਕੈਂਡੀਡੇਟ ਬੁਲਾਏ ਗਏ ਸੀ, ਤਾਂ ਹੁਣ ਹੋਰ ਵੀ ਕੈਂਡੀਡੇਟ ਨੂੰ ਮੌਕਾ ਦਿੱਤਾ ਗਿਆ ਜੀ। ਅਤੇ ਕਈਆਂ ਦੇ ਵਿੱਚ 30 ਬੁਲਾਏ ਗਏ ਵੱਧ, ਕਿਸੇ 'ਚ 50, ਕਿਸੇ 'ਚ 60, ਠੀਕ ਹੈ, ਜ਼ਿਆਦਾ ਬੁਲਾਏ ਗਏ ਆ ਜੀ। ਉਹ ਲਿਸਟ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ 'ਤੇ ਪ੍ਰੋਵਾਈਡ ਕਰਾ ਦਾਂਗਾ ਜੀ। ਅਤੇ ਸਿਲੇਬਸ ਵੀ ਸੀਨੀਅਰ ਟੈਕਨੀਕਲ ਦਾ ਆ ਗਿਆ ਜੀ, ਅਤੇ ਟੈਕਨੀਕਲ ਟੈਕਨੀਸ਼ੀਅਨ ਗ੍ਰੇਡ 1 ਦਾ, ਟੈਕਨੀਕਲ ਆਫਿਸਰ ਦਾ, ਇਹਨਾਂ ਦਾ ਵੀ ਆ ਗਿਆ ਜੀ। ਅਤੇ ਨਾਲ ਹੈ ਕਿ ਹੋਸਟਲ ਜਿਹੜਾ ਸੁਪਰਡੈਂਟ ਆ ਜੀ, ਉਹਦੀ ਵੀ ਲਾਸਟ ਡੇਟ ਐਕਸਟੈਂਡ ਕਰ ਦਿੱਤੀ ਗਈ ਆ ਜੀ। ਅਤੇ ਬਾਕੀ ਤੁਸੀਂ ਹੋਰ ਵੀ ਇਨਫੋਰਮੇਸ਼ਨ ਦੇਖਣਾ ਚਾਹੁੰਦੇ ਹੋ ਜੀ, ਦੇਖ ਸਕਦੇ PDF ਸਾਡੇ ਟੈਲੀਗ੍ਰਾਮ ਗਰੁੱਪ 'ਤੇ ਮਿਲ ਜਾਣਗੇ ਜੀ। ਕਿਉਂਕਿ ਮੈਂ ਤੁਹਾਨੂੰ ਸਿੱਧੀ ਡਾਇਰੈਕਟ ਚੀਜ਼ ਦੱਸ ਰਿਹਾ ਕਿ ਤਾਂ ਜੋ ਤੁਹਾਨੂੰ ਸਾਰੇ ਇਨਫੋਰਮੇਸ਼ਨ ਮਿਲ ਜੇ। ਅਤੇ ਬਾਕੀ ਟੈਲੀਗ੍ਰਾਮ ਦਾ ਲਿੰਕ ਇਸੇ ਵੀਡੀਓ ਦੇ ਅਬਾਊਟ 'ਚ ਉੱਥੇ ਜਾ ਕੇ ਦੇਖ ਸਕਦੇ ਹੋ। ਕਲਰਕ ਦੀਆਂ ਤਿੰਨੇ ਲਿਸਟਾਂ ਉੱਥੇ ਅਵੇਲੇਬਲ ਆ ਜੀ। ਅਤੇ ਜਿਹੜੀ ਵੀ ਕਲਰਕ ਦਾ ਤੁਸੀਂ ਪੇਪਰ ਦਿੱਤਾ ਸੀ, ਨੇਮ ਨਹੀਂ ਆਇਆ ਤਾਂ ਤੁਸੀਂ ਦੇਖ ਸਕਦੇ ਹੋ ਜੀ, ਸ਼ਾਇਦ ਤੁਹਾਡਾ ਨੇਮ ਆਇਆ ਜਾਂ ਨਹੀਂ ਆਇਆ। ਅਤੇ ਨਾਲ ਜੇ ਸਿਲੇਬਸ ਜਿਨ੍ਹਾਂ ਨੇ ਵੀ ਉਸ ਪੋਸਟ ਲਈ ਅਪਲਾਈ ਕੀਤਾ ਜੀ, ਉਹ ਵੀ ਸਿਲੇਬਸ ਦੇਖ ਸਕਦੇ ਹੋ, ਨਹੀਂ ਤਾਂ ਤੁਸੀਂ TRIPL SB ਦੀ ਸਾਈਟ ਤੋਂ ਜਾ ਕੇ ਦੇਖ ਸਕਦੇ ਹੋ ਜੀ। ਅਤੇ ਬਾਕੀ ਕਿਸੇ ਗੱਲ ਦਾ ਨਹੀਂ ਪਤਾ ਲੱਗਦਾ ਜੀ, ਪੁੱਛ ਸਕਦੇ ਹੋ ਜੀ।